ਬੀਤੇ 24 ਘੰਟਿਆਂ ਦੌਰਾਨ ਪੰਜਾਬ ਦੇ ਵੱਖ ਵੱਖ ਹਿੱਸਿਆਂ ਵਿੱਚ ਭਾਰੀ ਬਰਸਾਤ ਹੋਈ ਹੈ, ਜਿਸ ਦੇ ਨਾਲ ਲੋਕਾਂ ਨੂੰ ਹੁੰਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ। ਮਗਰ ਮੌਨਸੂਨ ਵਿਭਾਗ ਦੀ ਮੰਨੀਏ ਤਾਂ ਹੁਣ ਤੱਕ ਪੰਜਾਬ ਦੇ ਵਿੱਚ ਮੌਨਸੂਨ ਸੀਜ਼ਨ ਵਿੱਚ ਹੁਣ ਤੱਕ ਆਮ ਨਾਲੋਂ 35% ਘੱਟ ਬਾਰਿਸ਼ ਹੋਈ ਹੈ। ਜਾਣਕਾਰੀ ਦਿੰਦੇ ਮੌਸਮ ਵਿਭਾਗ ਨੇ ਦੱਸਿਆ ਕਿ ਮੌਨਸੂਨ ਸੀਜ਼ਨ ਦੌਰਾਨ ਪੰਜਾਬ ਦੇ ਵਿੱਚ ਹੁਣ ਤੱਕ ਆਮ ਨਾਲੋਂ 35% ਘੱਟ ਬਾਰਿਸ਼ ਹੋਈ ਹੈ, ਜਦਕਿ ਉਹਨਾਂ ਨੇ ਆਉਂਦੇ 4-5 ਦਿਨ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇਹ ਬਰਸਾਤ ਝੋਨੇ ਦੀ ਫਸਲ ਲਈ ਬਹੁਤ ਹੀ ਲਾਹੇਵੰਦ ਹਨ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਫਸਲ ਵੱਲ ਖਾਸ ਧਿਆਨ ਦੇਣ ਦੀ ਵੀ ਅਪੀਲ ਕੀਤੀ। ਇਸ ਵਾਰੀ ਪੰਜਾਬ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਅੱਛੀ ਬਾਰਿਸ਼ ਹੋਈ ਹੈ। ਅਗਸਤ ਦੇ ਵਿੱਚ ਜਿਹੜੀ ਬਾਰਿਸ਼ ਪਿਛਲੇ 24 ਘੰਟਿਆਂ ਦੇ ਵਿੱਚ ਹੋਈ ਹੈ ਉਹ ਲੁਧਿਆਣਾ ਵਿਖੇ 70 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਜੇ ਉਸ ਹਫਤੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 48 mm ਜਿਹੜੀ ਬਾਰਿਸ਼ ਹੈ ਉਹ ਹੋਣੀ ਚਾਹੀਦੀ ਹੈ ਅਤੇ 70 mm ਸਾਡੇ ਕੋਲ ਰਿਕਾਰਡ ਕੀਤੀ ਗਈ ਹੈ। ਮਤਲਬ ਕਿ ਕਹਿ ਸਕਦੇ ਹਾਂ ਕਿ ਆਪਾਂ ਨੋਰਮਲ ਤੋਂ ਜ਼ਿਆਦਾ ਬਾਰਿਸ਼ ਇਸ ਪੀਰੀਅਡ ਦੇ ਵਿੱਚ ਰਹੀ ਹੈ। ਪਰ ਜੇ ਪਿਛਲੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜੂਨ ਜੁਲਾਈ ਦੇ ਵਿੱਚ ਬਹੁਤ ਡੈਫੀਸਿਟ ਰਹੀ ਹੈ ਬਾਰਿਸ਼। ਜਿਸ ਤਰ੍ਹਾਂ ਕਿ ਜੂਨ ਦੇ ਵਿੱਚ ਵੀ ਆਲਮੋਸਟ 50% ਡੈਫੀਸਿਟ ਹੈ, ਜੁਲਾਈ ਦੇ ਵਿੱਚ ਵੀ 40-50% ਡੈਫੀਸਿਟ ਹੈ। ਬਟ ਅਗਸਤ ਦੇ ਵਿੱਚ ਹੁਣ ਜਿਹੜੀ ਲੱਗਦਾ ਕਿ ਬਾਰਿਸ਼ ਅੱਛੀ ਹੋਈ ਹੈ, ਸੋ ਕੁਛ ਹੱਦ ਤੱਕ ਤਾਂ ਇਹਨੇ ਜਿਹੜਾ ਪਿਛਲਾ ਡੈਫੀਸਿਟ ਹੈ ਉਹ ਕਵਰ ਕੀਤਾ। ਪਰ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਬਾਰਿਸ਼ ਦੀ ਸੰਭਾਵਨਾ ਨਜ਼ਰ ਆ ਰਹੀ ਹੈ। 14-15-16 ਨੂੰ ਜਿਹੜੀ ਬਾਰਿਸ਼ ਦੇ ਫਿਰ ਚਾਂਸਿਸ ਨੇ, ਬਟ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਲਾਈਟ ਟੂ ਮੋਡਰੇਟ ਰੇਨਫੋਲ ਜਿਹੜੀ ਹੈ ਐਕਸਪੈਕਟ ਕੀਤੀ ਜਾ ਰਹੀ ਹੈ। ਹੁਣ ਤੱਕ ਦੀ ਜੇ ਆਪਾਂ ਗੱਲ ਕਰਦੇ ਹਾਂ ਫਿਰ ਵੀ ਸਾਡੇ ਕੋਲ 35-40% ਡੈਫੀਸਿਟ ਹਲੇ ਚੱਲ ਰਿਹਾ। ਪਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਸਤ ਦੇ ਵਿੱਚ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਹੋ ਸਕਦਾ ਕਿ ਕੁਛ ਹੱਦ ਤੱਕ ਸਾਡਾ ਜਿਹੜਾ ਇਹ ਡੈਫੀਸਿਟ ਹੈ ਉਹ ਕਵਰ ਅਪ ਹੋ ਜਾਏ। ਹਾਂਜੀ, ਨਹੀਂ ਜਿਹੜੀ 35-40% ਹੈ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਉਹ ਘੱਟ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਕਿ ਕੁਛ ਜ਼ਿਲ੍ਹੇ ਅੰਮ੍ਰਿਤਸਰ ਹੈ, ਤਰਨ ਤਾਰਨ ਹੈ, ਗੁਰਦਾਸਪੁਰ, ਪਠਾਨਕੋਟ, ਇਹਨਾਂ ਦੇ ਵਿੱਚ ਤਾਂ ਬਹੁਤ ਅੱਛੀ ਬਾਰਿਸ਼ ਹੈ। ਬਟ ਬਾਕੀ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਹਲੇ ਵੀ ਡੈਫੀਸਿਟ ਹੀ ਚੱਲ ਰਿਹਾ। ਪਰ ਜਿਹੜੀ ਇਹ ਬਾਰਿਸ਼ ਹੈ ਇਹਦੇ ਨਾਲ ਸਾਨੂੰ ਕੁਛ ਹੱਦ ਤੱਕ ਜਿਹੜਾ ਟੈਂਪਰੇਚਰ ਉਹ ਵੀ ਕਾਫੀ ਫਾਲ ਕੀਤਾ, ਜਿਵੇਂ ਕਿ ਨੋਰਮਲ ਤੋਂ ਜ਼ਿਆਦਾ ਚੱਲ ਰਹੇ ਸੀ ਟੈਂਪਰੇਚਰ, ਅਤੇ ਬਾਰਿਸ਼ ਹੋਣ ਨਾਲ 2-3 degrees ਜਿਹੜਾ ਮੈਕਸੀਮਮ ਟੈਂਪਰੇਚਰ ਵੀ ਫਾਲ ਕੀਤਾ, ਮਿਨੀਮਮ ਵੀ ਫਾਲ ਕੀਤਾ। ਬਾਕੀ ਜਿਸ ਤਰ੍ਹਾਂ ਕਿਤੇ ਕਿਸੇ ਕ੍ਰੋਪ 'ਤੇ ਇਨਸੈਕਟ ਪੈਸਟ ਅਟੈਕ ਸੀਗਾ ਤਾਂ ਇੰਨਾ ਡਾਊਨਪੁਰ ਹੋਣ ਦੇ ਨਾਲ ਉਹ ਵੀ ਵਾਸ਼ ਆਊਟ ਹੋ ਜਾਂਦਾ। ਸੋ ਕਾਫੀ ਹਰ ਪੱਖੋਂ ਜਿਹੜੀ ਇਹ ਬਾਰਿਸ਼ ਹੈ ਬਹੁਤ ਹੀ ਲਾਹੇਵੰਦ ਰਹੀ ਹੈ। ਪਰ ਕਿਸਾਨ ਵੀਰਾਂ ਨੂੰ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਖੜਨ ਤੋਂ ਖੜ੍ਹੇ ਰਹਿਣ ਤੋਂ ਗੁਰੇਜ਼ ਕਰਨਾ ਚਾਹੀਦਾ, ਜਿੰਨਾ ਹੋ ਸਕੇ ਪਾਣੀ ਨੂੰ ਬਾਹਰ ਕੱਢਣ ਦਾ ਜ਼ਰੂਰ ਪ੍ਰਬੰਧ ਕਰਨਾ ਚਾਹੀਦਾ। ਬਿਲਕੁਲ ਹਾਂਜੀ, ਜਿਸ ਤਰ੍ਹਾਂ ਕਿ ਟੈਂਪਰੇਚਰਸ ਕਾਫੀ ਫਾਲ ਕੀਤੇ ਨੇ, ਅਤੇ 3 degrees ਜਿਹੜਾ ਟੈਂਪਰੇਚਰ ਹੈ ਰਾਤ ਦਾ ਫਾਲ ਹੋਇਆ, 4 degrees ਜਿਹੜਾ ਦਿਨ ਦਾ ਟੈਂਪਰੇਚਰ ਫਾਲ ਹੋਇਆ, ਜਿਹਦੇ ਨਾਲ ਹਿਊਮਿਡਿਟੀ ਲੈਵਲ ਵੀ ਵਧਿਆ। ਬਟ ਹਵਾ ਵੀ ਚੱਲ ਰਹੀ ਹੈ ਜਿਹਦੇ ਨਾਲ ਕਿ ਸਾਨੂੰ ਕਾਫੀ ਗਰਮੀ ਤੋਂ ਰਿਲੀਫ ਨਜ਼ਰ ਆ ਰਿਹਾ। ਸੋ ਇਹ 2-3 days ਹਲੇ ਇਸ ਤਰ੍ਹਾਂ ਹੀ ਵੈਦਰ ਰਹਿਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਟੈਂਪਰੇਚਰ ਜਿਹੜੇ ਫਾਲ ਕੀਤੇ ਆ ਉਹ ਥੋੜ੍ਹਾ ਗ੍ਰੈਜੂਅਲੀ ਹੀ ਰਾਈਜ਼ ਕਰਨਗੇ। ਸੋ ਇਹਦੇ ਨਾਲ ਜਿਸ ਤਰ੍ਹਾਂ ਹਵਾ ਚੱਲ ਰਹੀ ਹੈ ਤਾਂ ਸਾਨੂੰ ਜਿਹੜੀ ਹੁੰਮਸ ਭਰੀ ਗਰਮੀ ਹੈ ਉਹ ਤੋਂ ਰਾਹਤ ਮਿਲਦੀ ਨਜ਼ਰ ਆ ਰਹੀ ਹੈ।